ਸਾਰੀ ਮੇਰੀ ਆਨਲਾਈਨ ਕਲਾਸ ਨੂੰ ਮੇਰੇ ਵੱਲੋਂ ਮੈਂ ਤੁਹਾਨੂੰ ਇੱਕ ਬੈਸਟ ਚੀਜ਼ ਸਮਝਾਉਣਾ। ਲਿਸਨਿੰਗ ਤੇ ਬਹੁਤ ਚੰਗੀ ਕਮਾਂਡ ਬਣਾਉਣੀ ਹੈ ਨਾ, ਤਾਂ ਤੁਹਾਡਾ ਕੰਸੰਟਰੇਸ਼ਨ ਲੈਵਲ ਹੈ ਨਾ ਜਿਹੜਾ, ਉਹ ਹਿੱਲਣਾ ਨਹੀਂ ਚਾਹੀਦਾ। ਮੈਂ ਤੁਹਾਨੂੰ ਲਿਸਨਿੰਗ ਸੋਲਵ ਕਰਕੇ ਦਿਖਾਣਾ 2 ਮਿੰਟਾਂ ਦੇ ਵਿੱਚ ਕਿਵੇਂ ਲਿਸਨਿੰਗ। ਤੇ ਯਾਦ ਰੱਖਿਓ, ਮੇਰੇ ਪੜਾਉਣ ਵਾਲੇ ਬੱਚੇ ਨੂੰ 9 ਚੋਂ 9 ਬੈਂਡ ਦੀ ਵੀ ਜ਼ਰੂਰਤ ਹੋਊਗੀ। ਕਿਵੇਂ ਹੋਊਗੀ ਤੁਹਾਡੇ ਅੱਗੇ ਹੈਗਾ। ਮੇਰੇ ਕੋਲੇ 4 ਚੀਜ਼ਾਂ ਨੇ, ਜੋਏ ਟ੍ਰੈਮਨ ਸਕਲਪਚਰਸ ਨੇ, ਜਾਰਜੀਓ ਕੈਟਾਲੂਸੀ ਹੈ, ਗਾਰਡਨ ਗੈਲਰੀ ਹੈ ਤੇ ਲੌਂਗ ਹਾਊਸ ਹੈ। ਜੇ ਮੈਂ ਇਧਰ ਦੀ ਗੱਲ ਕਰਦਾ, ਮੇਰੇ ਕੋਲ ਚੀਜ਼ਾਂ ਕਿਹੜੀਆਂ ਨੇਗੀਆਂ ਤਾਂ ਤੁਸੀਂ ਦੇਖ ਸਕਦੇ ਆ। ਲੋਅਰ ਲੇਕ ਬ੍ਰਿਜ, ਐਜੂਕੇਸ਼ਨ ਸੈਂਟਰ, ਵਿਜ਼ਿਟਰ ਸੈਂਟਰ, ਇਹ ਐਂਟਰੈਂਸ ਹੈ, ਸਟੈਪਸ ਨੇ, ਕਾਰ ਪਾਰਕ ਹੈ, ਅਪਰ ਲੇਕ ਹੈ। ਇਹ ਜ਼ਿਗਜ਼ੈਗ ਬਣਿਆ ਹੋਇਆ, ਠੀਕ ਹੈ। ਦੇਖੀਏ ਕਿਵੇਂ ਕਿਵੇਂ ਆਨਸਰ ਲੱਭਾਂਗੇ, ਕੱਲੇ ਆਨਸਰ ਨੂੰ ਸੈਟੀਸਫੈਕਸ਼ਨ ਨਾਲ ਲੱਭਾ ਕੇ ਦਿਖਾਉਣਾ। ਫਿਰ ਤੁਸੀਂ ਕਹੀਓ ਵੀ ਰਮਨ ਸਰ ਐਵੇਂ ਪੜਾਉਣ ਦਾ ਤਰੀਕਾ ਹੈਗਾ, ਇਹ ਮਜ਼ਾ ਹੈਗਾ, ਠੀਕ ਹੈ। ਹੁਣ ਤੁਹਾਨੂੰ ਮੈਂ ਕੱਲੀ ਚੀਜ਼ ਨੂੰ ਕਲੀਅਰ ਕਰਕੇ ਦਿਖਾਉਣਾ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਆਪਾਂ। You have some time to look at questions 21 to 24. 21 ਤੋਂ 24 ਤੱਕ ਨੇ। 21 is about what you can see in the sculpture park. If you look at your map, you'll see the visitor center where we are now. ਇੱਕ ਵਿਜ਼ਿਟਰ ਸੈਂਟਰ ਹੈ, ਕਹਿੰਦਾ ਆ ਰਿਹਾ ਜਿੱਥੇ ਅਸੀਂ ਹੈਗੇ ਆ, ਵੀ ਆਰ ਨਾਓ, ਠੀਕ ਹੈ। ਇੱਥੇ ਆ ਲੱਭਣਾ ਕੀ ਹੈ, ਜੋਏ ਟ੍ਰੈਮਨ ਸਕਲਪਚਰ ਜੋ ਵੀ ਹੈ ਲੱਭਣਾ ਹੈ at the bottom, just by the entrance. ਹਾਂ, ਜਸਟ ਬਾਈ ਦੀ ਐਂਟਰੈਂਸ ਉਹਦੇ ਨਾਲ ਹੈ, ਬਾਟਮ ਨੀਚੇ ਹੈ। Since we only have an hour, you might not be able to get right around the park. ਹਾਂ, ਜੇ ਸਾਡੇ ਕੋਲ ਹੈਗਾ ਵੀ 1 ਘੰਟਾ, ਅਸੀਂ ਪੂਰਾ ਨਹੀਂ ਘੁੰਮ ਸਕਦੇ, but you can choose to visit some of the highlights. ਕੁਝ ਹਾਈਲਾਈਟ ਹੁੰਦੀਆਂ ਨੇ ਜਿਹੜੀਆਂ ਮੇਨ ਜਗ੍ਹਾ ਨੇ, ਅਸੀਂ ਘੁੰਮ ਸਕਦੇ ਹਾਂ। You might like to take a look at the Joe Tremaine sculptures. ਹਾਂ, ਤੁਸੀਂ ਇੱਕ ਨਾ ਮੇਨ ਚੀਜ਼ ਹੈ ਜਿਹਨੂੰ ਕਹਿੰਦੇ ਨੇ ਜੋਏ ਟ੍ਰੈਮਨ ਸਕਲਪਚਰਸ ਹੈਗਾ, ਇਹ ਕਿੱਥੇ ਹੈ? Which are displayed on this side of the upper lake. ਇਹ ਪਤਾ ਕਿਹੜੀ ਸਾਈਡ ਹੈ? ਇਹ ਡਿਸਪਲੇ ਕੀਤਾ ਹੋਇਆ ਅਪਰ ਲੇਕ ਵਾਲੇ ਪਾਸੇ। ਹੁਣ ਅਪਰ ਲੇਕ ਕੋਲੇ ਤਾਂ B ਵੀ ਹੈ, E ਵੀ ਹੈ, F ਵੀ ਹੈ, ਪਰ ਸਾਨੂੰ ਕੀ ਪਤਾ ਲੱਗੂ ਕਿਹੜਾ ਆਨਸਰ ਹੈ? Just behind the educational center and near the bridge. Very good. ਬੜੀਆਂ 2 ਲਾਈਨਾਂ ਕਹੀਆਂ ਨੇ, just behind the education center, ਐਜੂਕੇਸ਼ਨ ਸੈਂਟਰ ਦੇ ਬਿਲਕੁਲ behind, ਤੇ ਨਾਲ ਇਹਨੇ ਕਹਿਤਾ ਵੀ near the bridge। ਹੁਣ near the bridge ਆ ਹੈ ਤੇ ਐਜੂਕੇਸ਼ਨ ਸੈਂਟਰ ਆਇਆ, ਤਾਂ ਪ੍ਰਧਾਨ 1 ਬਚ ਗਿਆ, ਐਕੂਰੇਟ ਆਨਸਰ E ਆ ਗਿਆ। ਦੇਖੋ, ਜੇ ਆਪਾਂ ਨੂੰ ਇਹ ਕਹਿ ਸਕਦੇ ਵੀ ਅਪਰ ਲੇਕ, ਆਪਾਂ ਨੂੰ ਇਹ ਵੀ ਲੱਗ ਸਕਦਾ ਸੀ, ਇਹ ਵੀ ਲੱਗ ਸਕਦਾ ਸੀ, ਪਰ ਐਜੂਕੇਸ਼ਨ ਸੈਂਟਰ ਦੇ ਨੇੜੇ ਹੋਣਾ ਤੇ ਬ੍ਰਿਜ ਦੇ ਨੇੜੇ ਹੋਣਾ ਤਾਂ ਕੱਲਾ E ਨੂੰ ਆਇਆ ਨਾ, ਐਕੂਰੇਟ ਆਨਸਰ ਹੈ ਜਿਹੜਾ E ਆ ਗਿਆ। ਸੈਕਿੰਡ, ਜਾਰਜੀਓ ਕੈਟਾਲੂਸੀ ਬਰਡ ਸਕਲਪਚਰਸ, ਚਲੋ ਇਹ ਦੇਖਦੇ ਆ। They're really impressive, but please remember not to let your children climb on them. ਹਾਂ, ਬੱਚਿਆਂ ਨੂੰ ਕਲਾਈਂਬ ਨਾ ਕਰਨੀ, ਉਹਦੇ ਉੱਤੇ ਚੜ੍ਹਨ ਨਾ ਦਿਓ। One of our most popular exhibitions is the Giorgio Catalucci bird sculptures. ਲਓ ਜੀ, ਆਪਾਂ ਨੂੰ ਪਤਾ ਲੱਗਿਆ ਸਾਡੀ ਇਹਦੀ ਵਾਰੀ ਆ ਗਈ, ਜਾਰਜੀਓ ਕੈਟਾਲੂਸੀ ਬਰਡ ਸਕਲਪਚਰ ਦੀ ਵਾਰੀ ਹੈਗੀ। They're just across the bridge on the... ਇਹ ਕੀ ਹੈ? ਜਸਟ ਅਕ੍ਰੋਸ ਦਾ ਬ੍ਰਿਜ, ਬ੍ਰਿਜ ਨੂੰ ਪਾਰ ਕਰ ਜੋ, ਬ੍ਰਿਜ ਨੂੰ ਪਾਰ ਕਰ ਗਿਆ, ਮੈਂ ਇੱਥੇ ਆ ਗਿਆ। ਹੁਣ ਮੈਨੇ ਕਿੱਧਰ ਨੂੰ ਮੁੜਨਾ ਹੈਗਾ? north side of the lower lake. ਹਾਂ, ਜਿੱਥੇ ਲੋਅਰ ਲੇਕ ਹੈ ਉਹਦੇ ਨਾਰਥ ਸਾਈਡ ਤੇ, ਤਾਂ ਨਾਰਥ ਸਾਈਡ ਹੁੰਦਾ ਉੱਪਰਲੀ ਸਾਈਡ, ਆਨਸਰ ਆ ਗਿਆ C। ਤੁਸੀਂ ਇਹ ਦੇਖੋ, ਇਹਨੇ ਕੀ ਕਿਹਾ ਕਿ ਬ੍ਰਿਜ ਤੋਂ ਕ੍ਰਾਸ ਕਰ ਜੋ, ਆਪਾਂ ਕ੍ਰਾਸ ਕਰ ਗਏ। ਹੁਣ ਮੇਰੇ ਕੋਲ ਇੱਧਰ ਵੀ ਰਾਹ ਮੁੜਦਾ ਸੀ, ਇੱਧਰ ਵੀ ਰਾਹ ਮੁੜਦਾ ਸੀ, ਪਰ ਕਹਿੰਦਾ ਜਿਹੜੀ ਲੋਅਰ ਲੇਕ ਹੈ ਨਾ, ਇਹਦੇ ਨਾਰਥ ਸਾਈਡ ਦੇਖ ਲਓ, ਨਾਰਥ ਸਾਈਡ ਹੁੰਦਾ ਉੱਪਰਲਾ, ਤਾਂ ਉੱਪਰਲੀ ਸਾਈਡ ਦਾ ਬਚ ਗਿਆ C। ਇਹੀ ਹੈ ਐਕੂਰੇਟ ਆਨਸਰ, C ਆ ਗਿਆ। ਅੱਗੇ ਗਾਰਡਨ ਗੈਲਰੀ। I love the way they're scattered around in the long grass beside the lake, looking as if they're just about to take to their wings. You can also go to the garden gallery. ਤੁਸੀਂ ਗਾਰਡਨ ਗੈਲਰੀ ਚੋਂ ਵੀ ਜਾ ਸਕਦੇ ਹੋ। It's on this side of the upper lake. ਇਹ ਅਪਰ ਲੇਕ ਦੀ ਸਾਈਡ ਹੈ, ਅਪਰ ਲੇਕ ਤਾਂ ਆ ਰਿਹਾ, ਠੀਕ ਹੈ। ਹੋਰ ਕਿੱਥੇ ਹੈ? From the visitor center. ਵਿਜ਼ਿਟਰ ਸੈਂਟਰ ਤੋਂ ਆ ਰਿਹਾ, ਵਿਜ਼ਿਟਰ ਸੈਂਟਰ, ਓਕੇ। You go to the education center. ਤੁਸੀਂ ਕਿੱਥੇ ਜਾਣਾ? ਐਜੂਕੇਸ਼ਨ ਸੈਂਟਰ ਤੇ ਜਾਣਾ ਹੈ, ਓਕੇ। ਐਜੂਕੇਸ਼ਨ ਸੈਂਟਰ ਆ ਗਿਆ, ਪਰ ਆਲਰੇਡੀ ਆ ਤਾਂ ਹੋਇਆ ਹੋਏਗਾ, ਓਕੇ। Then keep on along the path and you'll see it on your right. ਤੁਸੀਂ ਕੀ ਕਰਨਾ ਹੈ? ਇਸੇ ਰਾਹ ਤੇ ਜਾਣਾ ਤੇ ਤੁਸੀਂ ਦੇਖਣਾ ਤੁਹਾਡੇ ਸੱਜੇ ਹੱਥ ਹੈ, ਤਾਂ ਐਕੂਰੇਟ ਆਨਸਰ ਹੈਗਾ F। There's an exhibition of animal carvings there, which is well worth a look. We also have the long house. Last है long house. Long house किथे है? That's quite a walk.
From here, you go to the bridge, ਹਾਂ ਇੱਥੋਂ ਕਿੱਥੇ ਜਾਣਾ ਹੈ? ਬ੍ਰਿਜ ਤੇ ਜਾਣਾ ਹੈ। ਬ੍ਰਿਜ ਆ ਗਿਆ, ਬ੍ਰਿਜ ਤੇ ਜਾਣਾ ਹੈ। and then turn left on the ਫਿਰ ਟਰਨ ਲੈਫਟ ਕਰਨਾ ਹੈ, ਲੈਫਟ ਕਰ ਲਿਆ, ਓਕੇ। other side. Soon you'll see a winding pathway. ਵਾਈਂਡਿੰਗ ਪਾਥ ਹੁੰਦਾ ਜਿਹੜਾ ਟੇਢਾ ਵਿੰਗਾਰਾ, ਇਹਨੂੰ ਵਾਈਂਡਿੰਗ ਕਹਿੰਦੇ ਨੇ। ਵਾਈਂਡਿੰਗ ਆ ਰਿਹਾ, ਓਕੇ। Going up towards the northern boundary of the park. ਬਿਲਕੁਲ ਉੱਪਰ ਜਾਣਾ ਹੈ। ਨਾਰਦਰਨ ਬਾਉਂਡਰੀ ਕਹਿੰਦੇ ਉੱਪਰਲੇ ਪਾਸੇ, ਨਾਰਦਰਨ ਪਾਰਟ ਉੱਪਰ ਹੁੰਦਾ ਹੈ। Go up there and you'll find at the top. They have ਮਤਲਬ ਟੌਪ ਤੇ ਕੀ ਹੈ? ਇਹ ਕੀ ਹੈਗਾ? ਇਹ ਮਤਲਬ ਜਿਹੜੇ ਸਾਡੇ ਆਨਸਰਸ ਨੇ, ਕਰੋ ਮੈਂ ਤੁਹਾਨੂੰ ਰਿਪੀਟ ਕਰਨੇ ਚਾਹੁੰਦਾਗਾ ਕਿ ਸਾਨੂੰ ਆਨਸਰਸ ਕਿਵੇਂ ਆਏ ਨੇ। ਕਿ ਡੀਅਰ ਵਨ, ਸਭ ਤੋਂ ਪਹਿਲੇ ਨੰਬਰ ਤੇ ਕੀ ਸੀਗਾ? ਜੋਇਟ ਮੀਨ ਸਕਲਪਚਰਸ ਐਡੂਕੇਸ਼ਨ ਸੈਂਟਰ ਤੇ ਬ੍ਰਿਜ ਦੇ ਬਿਲਕੁਲ ਨੇੜੇ ਸੀ। ਆਨਸਰ ਆ ਗਿਆ ਸੀ ਈ। ਜਾਰਜੀਓ ਕੈਟਾਲੂਸੀ ਸੀਗਾ, ਉਹ ਕਹਿੰਦਾ ਬ੍ਰਿਜ ਤੋਂ ਪਾਰ ਕਰਕੇ ਲੋਅਰ ਲੇਕ ਦੇ ਨਾਰਥ ਸੀਗਾ, ਸੀ। ਅੱਗੇ ਗਾਰਡਨ ਗੈਲਰੀ ਹੈ ਜਿਹੜੀ, ਉਹ ਕਹਿੰਦਾ ਸੀ ਵਿਜ਼ਿਟਰ ਸੈਂਟਰ ਤੋਂ ਐਜੂਕੇਸ਼ਨ ਸੈਂਟਰ ਤੱਕ ਜਾ ਕੇ ਸਿੱਧਾ ਸੱਜੇ ਹੱਥ, ਐਫ। ਤੇ ਲਾਸਟ ਤੇ ਕੀ ਆ ਗਿਆ? ਏ। ਮਤਲਬ ਆਨਸਰ ਕੀ ਆਏ ਨੇ? ਈ ਸੀ ਐਫ ਏ। ਤੇ ਆਪਾਂ ਇੱਕ ਵਾਰ ਇਹਨਾਂ ਨੂੰ ਮੈਚ ਵੀ ਕਰ ਲਈ, ਫਿਰ ਪਤਾ ਲੱਗ ਜਾਊ ਆਪਾਂ ਨੂੰ ਈ ਸੀ ਐਫ ਏ। ਤਾਂ ਕਿੰਨਵਾਂ ਕੁਐਸਚਨ ਹੈ? 21ਵਾਂ, ਈ ਸੀ ਐਫ ਏ। ਲੋ ਜੀ, ਬਣ ਗਈ ਗੱਲ। 21ਵਾਂ, 22ਵਾਂ, 23ਵਾਂ, 24ਵਾਂ, ਈ ਸੀ ਐਫ ਏ। ਮਤਲਬ ਯਾਦ ਰੱਖੋ, ਜੇ ਕਿਸੇ ਵੀ ਬੱਚੇ ਨੂੰ ਕੋਈ ਵੀ ਸਾਡੇ ਤੋਂ ਪ੍ਰੋਬਲਮ ਹੁੰਦੀ ਹੈ ਨਾ, ਕਿਸੇ ਵੀ ਸਟੂਡੈਂਟ ਨੇ, ਮੇਰੇ ਕੋਲ ਤੁਹਾਡੇ ਜੋ ਵੀ ਤੁਸੀਂ ਆਨਲਾਈਨ ਪੜ੍ਹਦੇ ਹੋ, ਜਾਂ ਕਿਸੇ ਸਟੂਡੈਂਟ ਨੂੰ ਵੀ ਕੋਈ ਇਨਫੋਰਮੇਸ਼ਨ ਚਾਹੀਦੀ ਹੁੰਦੀ ਆ, ਤਾਂ ਮੈਂ ਇੱਥੇ ਇੱਕ ਕੰਟੈਕਟ ਨੰਬਰ ਦਿੰਦਾ 9988777966। ਇਹ ਮੇਰੇ ਅਸਿਸਟੈਂਟ ਦਾ ਨੰਬਰ ਹੈਗਾ। ਤੁਸੀਂ ਕਿਸੇ ਵੀ ਟਾਈਮ ਇਹਨੂੰ ਕਾਲ ਕਰਕੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੁੰਦੀ ਹੈਗੀ, ਕੋਈ ਐਡਮਿਸ਼ਨ ਬਾਰੇ ਪੁੱਛਣਾ ਹੈ, ਕੋਈ ਕਲਾਸਿਸ ਬਾਰੇ ਪੁੱਛਣਾ ਹੈ, ਆਨਲਾਈਨ ਕਲਾਸਾਂ ਪੜਾਉਣੇ ਆ, ਜਾਂ ਕਿਸੇ ਵੀ ਚੀਜ਼ ਬਾਰੇ ਪੁੱਛਣਾ ਹੈ, ਤੁਸੀਂ ਇਸ ਨੰਬਰ ਤੇ ਪੁੱਛ ਸਕਦੇ ਹੋ, WhatsApp ਕਰ ਸਕਦੇ ਹੋ, ਤੁਹਾਡੀ ਹਮੇਸ਼ਾ ਹੈਲਪ ਹੋਊਗੀ। ਤੇ ਤੁਸੀਂ ਦੇਖੋ ਮੈਪ ਪੜਾਉਣ ਦਾ ਕਿੰਨਾ ਵਧੀਆ ਤਰੀਕਾ ਹੈ। ਤੇ ਸਭ ਤੋਂ ਵੱਡੀ ਗੱਲ, ਬਹੁਤਿਆਂ ਦਾ ਵਹਿਮ ਮੁੱਕ ਜੂਗਾ ਵੀ ਰਮਨ ਸਰ ਆਨਲਾਈਨ ਕਲਾਸ 'ਚ ਮੈਪ ਪੜਾਇਆ ਜਾਂਦਾ ਹੈ। ਦੇਖੋ ਕਿਵੇਂ ਲਿਸਨਿੰਗ ਪੜਾਈ ਜਾਂਦੀ ਹੈ। ਦੈਟਸ ਇਟ।